ਹੈਲੋ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਅਨਮੋਲ ਸਿੰਘ ਗੁਲਾਟੀ। ਤੇ ਜਿਵੇਂ ਕਿ ਦੈਨਿਕ ਸਵੇਰਾ ਟੀਵੀ ਦੇ ਆਪਣੇ ਦਰਸ਼ਕਾਂ ਲਈ ਆਪਾਂ ਵੱਖ-ਵੱਖ ਸ਼ਖਸੀਅਤਾਂ ਨੂੰ ਲੈ ਕੇ ਆਉਂਦੇ ਰਹੇ ਹਾਂ, ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਂਦੇ ਰਹੇ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਦ ਵੈਰੀ ਟੈਲੈਂਟਡ ਮਿਊਜ਼ਿਕ ਕੰਪੋਜ਼ਰ ਵਿਸ਼ਾਲ ਮਿਸ਼ਰਾ ਜੀ। ਵਿਸ਼ਾਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਦੈਨਿਕ ਸਵੇਰਾ ਟੀਵੀ ਤੇ। ਮੈਂ ਬਹੁਤ ਖੁਸ਼ ਹਾਂ ਦੈਨਿਕ ਸਵੇਰਾ ਤੋਂ ਆ ਕੇ। ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਜੀ, ਤੁਹਾਡੀ ਗਾਇਕੀ ਤੋਂ ਹਟ ਕੇ, ਕਿ ਤੁਸੀਂ ਇੱਕ ਲਾਅ ਗ੍ਰੈਜੂਏਟ ਸੀਗੇ, ਹੁਣ ਤੁਸੀਂ ਮਿਊਜ਼ਿਕ 'ਚ, ਤੇ ਇਹ ਸਬਬ ਕਿਵੇਂ ਬਣਿਆ? ਮਤਲਬ ਮਿਊਜ਼ਿਕ ਚੋਜ਼ ਯੂ ਔਰ ਤੁਸੀਂ ਮਿਊਜ਼ਿਕ ਨੂੰ ਚੁਣਿਆ? ਮਿਊਜ਼ਿਕ ਹੈਜ਼ ਡਿਸਕਵਰਡ ਮੀ। ਆਈ ਨੈਵਰ ਨਿਊ ਦੈਟ ਆਈ ਕੁਡ ਬੀ ਅ ਮਿਊਜ਼ਿਕ ਡਾਇਰੈਕਟਰ ਔਰ ਐਨੀਥਿੰਗ, ਐਂਡ ਮੈਨੂੰ ਲੱਗਦਾ ਹੈ ਇਟਸ ਆਲ ਪ੍ਰੀ ਡਿਸਾਈਡਡ ਬਾਈ ਦੀ ਆਲਮਾਈਟੀ, ਐਂਡ ਇਟਸ ਦ ਮੋਸਟ ਬਿਊਟੀਫੁਲ ਪ੍ਰੋਸੈਸ ਦੈਟ ਆਈ ਐਮ ਅ ਪਾਰਟ ਆਫ, ਐਂਡ ਆਈ ਲਵ ਆਲ ਦ ਕੌਨਫਲਿਕਟਸ ਦੈਟ ਆਈ ਗੋ ਥਰੂ ਐਵਰੀ ਡੇ, ਐਂਡ ਇਟਸ ਐਬਨੋਰਮਲ। ਆਈ ਡੋਂਟ ਨੋ ਹਾਊ ਆਈ ਪਲੇ 23 ਇੰਸਟਰੂਮੈਂਟਸ, ਆਈ ਡੋਂਟ ਨੋ ਹਾਊ ਆਈ ਹੈਵ ਡਨ ਸੋ ਮੈਨੀ ਸੌਂਗਸ, ਐਂਡ it's all beautiful and I feel it every second. Now I don't have a professional or a personal life, I have a musical life and I do it all the time. I'm very grateful to God about that. Shuruati daur jada siga tuhadi gaiki da, oh kiho jaya siga, kiven ki struggle karni payi tuhanu, ki adchan aayi tuhadi struggle period ch? Kuch vi struggle te adchan aayi nahi, kyunki mainu lagda si I always felt that this is what I'm supposed to do. Je any clarity of thought hundi hai na te tuhanu struggle lagdi nahi hai, you enjoy every bit of it. And ਮੈਂ ਤਾਂ ਆਪਣਾ ਡਰੀਮ ਜੀ ਰਿਹਾ ਸੀ, ਆਈ ਵਾਜ਼ ਲਿਵਿੰਗ ਮਾਈ ਡਰੀਮ ਐਵਰੀ ਸੈਕਿੰਡ ਆਫ ਇਟ, ਸੋ ਇਟ ਵਾਜ਼ ਵੈਰੀ ਬਿਊਟੀਫੁਲ, ਐਂਡ ਆਈ ਹੈਵ ਜਸਟ ਬੀਨ ਡੂਇੰਗ ਦੈਟ ਫੋਰ ਲੋਂਗ ਨਾਓ, ਐਂਡ ਆਈ ਹੋਪ ਦੈਟ ਇਟ ਗੋਜ਼ ਔਨ ਲਾਈਕ ਦਿਸ ਇਨ ਦ ਕਾਇੰਡ ਆਫ ਲਵ ਮਾਈ ਫੈਨਸ ਗਿਵ ਮੀ। ਮੈਨੂੰ ਲੱਗਦਾ ਇੱਦਾਂ ਹੀ ਤੁਸੀਂ ਮੈਨੂੰ ਪਿਆਰ ਕਰਦੇ ਰਹੋ, ਮੈਨੂੰ ਤੁਹਾਨੂੰ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਇੱਦਾਂ ਹੀ ਇੰਟਰਟੇਨ ਕਰਦਾ ਰਹਾਂ। ਵਿਸ਼ਾਲ ਜੀ, ਤੁਸੀਂ ਸ਼ੁਰੂਆਤ ਕੀਤੀ ਸੀਗੀ ਡੀਡੀ ਤੋਂ, ਡੀਡੀ ਨੈਸ਼ਨਲ ਤਾਂ ਤੁਸੀਂ ਪਹਿਲੀ ਵਾਰੀ ਆਏ ਸੀਗੇ, ਉਸ ਤੋਂ ਬਾਅਦ ਕਾਫੀ ਬਾਲੀਵੁੱਡ ਦੀ ਮੂਵੀਜ਼ ਕੀਤੀ ਤੁਸੀਂ, ਰੇਸ 3 ਕੀਤੀ, ਨੋਟਬੁੱਕ ਕੀਤੀ, ਕਿਹੋ ਜਿਹਾ ਤੁਹਾਨੂੰ ਇੱਕ ਐਕਸਪੋਜ਼ਰ ਮਿਲਿਆ, ਉਹ ਦੌਰ ਕਿਹੋ ਜਿਹਾ ਸੀਗਾ ਅਤੇ ਇਹ ਦੌਰ ਤੁਹਾਨੂੰ ਕਿਹੋ ਜਿਹਾ ਲੱਗਦਾ? ਸੇਮ ਹੀ ਲੱਗਦਾ ਮੈਨੂੰ, ਮੈਂ ਬੜਾ ਬੇਸਿਕ ਬੰਦਾ ਹਾਂ ਯਾਰ। ਮੈਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਰੂਟਸ ਨੂੰ ਨਾ ਭੁੱਲੋ। ਮੈਂ ਬਿਲੋਂਗ ਫਰੋਮ ਅ ਵੈਰੀ ਹੰਬਲ ਮਿਡਲ ਕਲਾਸ ਫੈਮਿਲੀ, ਜਿੱਥੇ ਅਗਰ ਤੁਸੀਂ ਕਹੋਗੇ ਕਿ ਤੁਹਾਨੂੰ ਕੋਈ ਪੁੱਛੇ ਕਿ ਕਰਨਾ, ਤਾਂ ਕਹੋ ਮਿਊਜ਼ਿਕ, ਤਾਂ ਕਹਿੰਦੇ ਉਹ ਤਾਂ ਠੀਕ ਹੈ, ਕਰਨਾ ਕੀ ਹੈ? ਤਾਂ ਉਸ ਟਾਈਪ ਦੀ ਫੈਮਿਲੀ ਦਾ ਅਤੇ ਤੁਹਾਨੂੰ ਮੈਂ ਬਿਲੋਂਗ ਕਰਦਾ, ਐਂਡ ਇਟਸ ਫੋਰ ਅਸ ਇਟਸ ਬਿਊਟੀਫੁਲ, ਐਂਡ ਆਈ ਫੀਲ ਦ ਸੇਮ ਲਵ ਫੋਰ ਐਵਰੀਥਿੰਗ, ਐਂਡ ਆਈ ਹੈਵ ਜਸਟ ਮੇਨਟੇਨ ਦ ਬੇਸਿਕਸ ਸੇਮ, ਅਤੇ ਇਸ ਕਰਕੇ ਮੈਨੂੰ ਕੋਈ ਵੀ ਡਿਫਰੈਂਸ ਨਹੀਂ ਲੱਗਦਾ ਹੈ। ਦ ਓਨਲੀ ਡਿਫਰੈਂਸ ਇਜ਼ ਦੈਟ ਆਮ ਵੇਅਰਿੰਗ ਐਕਸਪੈਂਸਿਵ ਕਲੋਥਸ, ਆਈ ਹੈਵ ਅ ਕਾਰ ਐਂਡ ਐਵਰੀਥਿੰਗ, ਆਲ ਦ ਮਟੀਰੀਅਲ ਫੈਂਸੀ ਥਿੰਗਸ ਆਰ ਦੇਅਰ, ਬਟ ਇਟ ਡਜ਼ਨਟ ਮੈਟਰ, ਵਾਟ ਮੈਟਰਸ ਇਜ਼ ਹਾਊ ਪੀਸਫੁਲ ਯੂ ਆਰ, ਹਾਊ ਹੈਪੀ ਯੂ ਆਰ, ਐਂਡ ਆਈ ਐਮ ਇਨ ਅ ਵੈਰੀ ਪੀਸਫੁਲ ਐਂਡ ਹੈਪੀ ਸਪੇਸ ਰਾਈਟ ਨਾਓ। ਵਿਸ਼ਾਲ ਜੀ, ਤੁਸੀਂ ਕਿਹਾ ਕਿ ਮਿਡਲ ਕਲਾਸ ਫੈਮਿਲੀ ਤੋਂ ਤੁਸੀਂ ਬਿਲੋਂਗ ਕਰਦੇ ਹੋ, ਮਿਡਲ ਕਲਾਸ ਫੈਮਿਲੀ 'ਚ ਜਿਵੇਂ ਤੁਸੀਂ ਕਿਹਾ ਕਿ ਨਹੀਂ ਪ੍ਰੈਫਰ ਕਰਦੇ ਸਿੰਗਿੰਗ ਵਗੈਰਾ, ਅਤੇ ਜਦੋਂ ਤੁਸੀਂ ਆਪਣੀ ਫੈਮਿਲੀ ਦੇ ਅੱਗੇ ਚੀਜ਼ ਰੱਖੀ ਕਿ ਮੈਂ ਸਿੰਗਰ ਬਣਨਾ ਚਾਹੁੰਦਾ, ਮੈਂ ਮਿਊਜ਼ਿਕ ਕੰਪੋਜ਼ਰ ਬਣਨਾ ਚਾਹੁੰਦਾ, ਮਿਊਜ਼ਿਕ ਲਾਈਨ 'ਚ ਜਾਣਾ ਚਾਹੁੰਦਾ, ਉਹਨਾਂ ਦਾ ਪਹਿਲਾ ਰਿਐਕਸ਼ਨ ਕੀ ਸੀਗਾ ਅਤੇ ਨਾਲੇ ਹੀ ਉਹਨਾਂ ਨੇ ਸਪੋਰਟ ਕਿੰਨਾ ਉਹ ਕੀਤਾ? ਕਹਿੰਦੇ ਪੜ੍ਹਾਈ ਕਰ ਚੁੱਪ ਛਾਪ, ਇਹ ਕੁਛ ਵੀ ਨਹੀਂ ਕਰਨਾ, ਬਟ ਦੇ ਹੈਵ ਬੀਨ ਵੈਰੀ ਸਪੋਰਟਿਵ ਆਫਟਰ ਦੈਟ, ਐਂਡ ਦ ਬੈਸਟ ਪਾਰਟ ਇਟ ਉਸ ਤੋਂ ਬਾਅਦ ਨਾਓ ਮੇਰੇ ਸ਼ਹਿਰ ਤੋਂ ਇਹਨਾਂ ਲੋਟ ਆਫ ਪੀਪਲ ਹੈਵ ਸਟਾਰਟਿਡ ਡਰੀਮਿੰਗ ਅਬਾਊਟ ਮਿਊਜ਼ਿਕ, ਹੈਵ ਸਟਾਰਟਿਡ ਟਰਾਇੰਗ ਟੂ ਬਿਕਮ ਸਿੰਗਰਸ, ਦੇ ਮੈਸੇਜ ਮੈਂ ਕਿ ਤੁਸੀਂ ਉਹ ਇਸ ਕਰਕੇ ਆਪਾਂ ਮਿਊਜ਼ੀਸ਼ੀਅਨਸ ਬਣ ਰਹੇ ਨੇ, ਤੁਸੀਂ ਉਹ ਵੀ ਆਰ ਇੰਸਪਾਇਰਡ ਟੂ ਡੂ ਸੌਂਗਸ, ਵੀ ਆਰ ਇੰਸਪਾਇਰਡ ਟੂ ਡੂ ਮਿਊਜ਼ਿਕ ਡਾਇਰੈਕਟਰਸ ਐਂਡ ਆਲ ਦੈਟ, ਸੋ ਇਟਸ ਆਲ ਵੈਰੀ ਓਵਰਵੈਲਮਿੰਗ, ਐਂਡ ਆਈ ਫੀਲ ਹਾਰਟ ਫਿਲਟ ਅਬਾਊਟ ਇਟ, ਐਂਡ ਆਈ ਥਿੰਕ ਦਿਸ ਇਜ਼ ਗੋਡਸ ਗ੍ਰੇਸ, ਐਂਡ ਆਈ ਜਸਟ ਹੋਪ ਦੈਟ ਦਿਸ ਗੋਜ਼ ਔਨ ਐਂਡ ਔਨ ਇਨ ਦ ਕਨੈਕਟ ਦੈਟ ਆਈ ਹੈਵ ਵਿਚ ਜਸਟ ਗੋਜ਼ ਔਨ ਐਂਡ ਔਨ। ਵਿਸ਼ਾਲ ਜੀ, ਤਾਂ ਗੱਲ ਕਰੀਏ ਤੁਹਾਡੀ ਫੈਮਿਲੀ ਸਪੋਰਟ ਦੀ, ਤਾਂ ਪਹਿਲਾਂ ਜਿਹੜਾ ਤੁਹਾਡਾ ਮਿਊਜ਼ਿਕਲ ਇੰਸਟਰੂਮੈਂਟ ਸੀਗਾ ਉਹ ਤੁਹਾਡੀ ਸਿਸਟਰ ਵੱਲੋਂ ਤੁਹਾਨੂੰ ਗਿਫਟ ਕੀਤਾ ਗਿਆ ਸੀਗਾ, ਅਤੇ ਉਹ ਮਿਊਜ਼ਿਕ ਇੰਸਟਰੂਮੈਂਟ ਤੁਹਾਨੂੰ ਜਦੋਂ ਮਿਲੇਗਾ, ਤੁਹਾਡੀ ਪਹਿਲੀ ਫੀਲਿੰਗ ਕੀ ਸੀਗੀ, ਅਤੇ ਨਾਲੇ ਉਸ ਮਿਊਜ਼ਿਕਲ ਇੰਸਟਰੂਮੈਂਟ ਤੋਂ ਤੁਸੀਂ ਸ਼ੁਰੂਆਤ ਕਿਵੇਂ ਕੀਤੀ ਉਹ ਸਾਡੇ ਦਰਸ਼ਕਾਂ ਨੂੰ ਦੱਸੋ। ਐਂਡ ਆਈ ਸਟਾਰਟਡ ਪਲੇਇੰਗ ਪਰਦੇਸੀ ਔਨ ਇਟ, ਐਂਡ ਆਫਟਰ ਦੈਟ ਆਈ ਗੋਟ ਇੰਸਪਾਇਰਡ ਟੂ ਪਲੇ ਦ ਪੀਆਨੋ, ਸੋ ਦੈਟ ਇਜ਼ ਹਾਊ ਆਈ ਸਟਾਰਟਡ, ਨਾਓ ਪੀਆਨੋ ਇਜ਼ ਮਾਈ ਬੈਸਟ ਫਰੈਂਡ, ਅਤੇ ਉਹੀ ਸ਼ੁਰੂਆਤ ਸੀ, ਐਂਡ ਇਟਸ ਗੋਇੰਗ ਔਨ ਐਂਡ ਔਨ, ਐਂਡ ਆਈ ਹੋਪ ਦੈਟ ਆਈ ਲਰਨ ਮੋਰ ਇੰਸਟਰੂਮੈਂਟਸ ਐਂਡ ਬਿਕਮਸ ਅ ਪਾਰਟ ਆਫ ਪੀਮਾ। ਜਿਵੇਂ ਕਿ ਕੋਈ ਵੀ ਫੀਲਡ 'ਚ ਜਦੋਂ ਐਂਟਰ ਕਰਦਾ ਹੈ ਤਾਂ ਹਰ ਕਿਸੇ ਨੂੰ ਇੱਕ ਆਈਡਲਾਈਜ਼ ਜ਼ਰੂਰ ਕਰਦਾ, ਤੁਸੀਂ ਕਿਹਨੂੰ ਆਈਡਲਾਈਜ਼ ਕਰਦੇ ਸੀਗੇ ਆਪਣੇ ਟਾਈਮ 'ਚ, ਜਦੋਂ ਤੁਸੀਂ ਤੁਹਾਡਾ ਰੁਝਾਨ ਆਇਆ ਮਿਊਜ਼ਿਕ ਵੱਲ ਕਿ ਆਪਣੇ ਹੀ ਮੈਂ ਮਿਊਜ਼ਿਕ 'ਚ ਕੁਛ ਕਰਨਾ, ਉਸ ਟਾਈਮ ਤੁਹਾਡੀ ਇੰਸਪੀਰੇਸ਼ਨ ਕੌਣ ਸੀ? ਆਰ ਡੀ ਬਰਮਨ ਤੋਂ ਮੈਂ ਬਹੁਤ ਇੰਸਪਾਇਰਡ ਸੀ, ਜਗਜੀਤ ਸਿੰਘ ਤੋਂ ਮੈਂ ਬਹੁਤ ਇੰਸਪਾਇਰਡ ਸੀ, ਆਲ ਦ ਮਿਊਜ਼ੀਸ਼ੀਅਨ ਜਿੰਨੇ ਵੀ ਅੱਛੇ ਮਿਊਜ਼ੀਸ਼ੀਅਨਸ ਨੇ ਨਾ, ਮੈਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਦਾ ਵੀ ਅੱਛਾ ਲੈ ਸਕਦੇ ਹੋ, ਕਿਸੇ ਦਾ ਵੀ ਬੁਰਾ ਲੈ ਸਕਦੇ ਹੋ ਕਿ ਇਹ ਨਹੀਂ ਕਰਨਾ ਇਹ ਕਰਨਾ, ਅਤੇ ਮੈਂ ਬਹੁਤ ਇੰਸਪਾਇਰਡ ਸੀ, ਐਂਡ ਇਹ ਮੇਰੇ ਰਗੋ ਵਿੱਚ ਮਿਊਜ਼ਿਕ ਬਹਿੰਦਾ ਹੈ, ਆਈ ਥਿੰਕ ਇਟ ਫਲੋਜ਼ ਥਰੂ ਮਾਈ ਬਲੱਡ, ਐਂਡ ਆਲ ਆਫ ਦ ਗੁੱਡ ਆਫ ਆਲ ਦ ਗੁੱਡ ਪੀਪਲ ਦੈਟ ਆਈਵ ਹਰਡ ਐਜ਼ ਇਜ਼ ਵਾਟ ਹੈਜ਼ ਮੇਡ ਵਿਸ਼ਾਲ, ਐਂਡ ਆਈ ਹੋਪ ਇਟ ਕੀਪਸ ਗੋਇੰਗ ਔਨ ਲਾਈਕ ਦੈਟ। ਤੁਹਾਡਾ ਹੁਣੇ ਇੱਕ ਰੀਸੈਂਟਲੀ ਟਰੈਕ ਆਇਆ ਹੈ, 7 ਦਿਨਾਂ 'ਚ ਮਿਲੀਅਨਸ 10 ਮਿਲੀਅਨ ਕ੍ਰੋਸ ਕਰ ਚੁੱਕਿਆ,
ਅਤੇ ਇਹਨਾਂ ਜਿਹੜਾ ਪਿਆਰ ਮਿਲਿਆ ਤੁਹਾਨੂੰ, ਮਤਲਬ ਇਸ ਪਿਆਰ ਨੂੰ ਤੁਸੀਂ ਕਿਵੇਂ ਵੇਖਦੇ ਹੋ, ਜਿਹੜੀ ਮਿਊਜ਼ੀਕਲ ਇੰਡਸਟਰੀ ਹੈ ਇਸ ਦੀ ਗਰੋਥ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਮਾਲ ਹੈ, ਮੇਰਾ ਪਹਿਲਾ ਨੋਨ ਫਿਲਮ ਸਿੰਗਲ ਹੈ ਜਿੱਥੇ ਮੈਂ ਫੀਚਰ ਕਰ ਰਿਹਾ, ਐਂਡ ਲੋਕ ਨੇ ਇੰਨਾ ਪਿਆਰ ਕੀਤਾ ਹੈ ਵੀ ਹੁਣੇ ਨਹੀਂ ਲੱਗਦਾ ਨੋਟਬੁੱਕ ਦਾ ਜੇ ਗਾਣਾ ਸੀ, ਲੋਕ ਨੇ ਬਹੁਤ ਪਿਆਰ ਕੀਤਾ ਸੀ ਨਹੀਂ ਲੱਗਦਾ ਨੂੰ, ਨਾ ਉਹ ਸਜਣਾ ਵੀ ਨੂੰ ਇੰਨਾ ਪਿਆਰ ਕੀਤਾ ਹੈ ਲੋਕ ਨੇ, ਐਂਡ ਆਈ ਐਮ ਰੀਅਲੀ ਹੋਪਿੰਗ ਦੈਟ ਇਟ ਗੋਜ਼ ਔਨ ਲਾਈਕ ਦੈਟ, ਔਰ ਮੈਂ ਉਮੀਦ ਕਰ ਰਿਹਾ ਕਿ ਮੇਰਾ ਪੰਜਾਬੀ ਸਿੰਗਲ ਜੇ ਆ ਰਿਹਾ ਹੈ ਇਨ 3 ਮੰਥਸ, ਮੇਰੀ ਨੌਰਥ ਇੰਡੀਅਨ ਫੈਨਸ, ਮੇਰੇ ਪੰਜਾਬੀ ਫੈਨਸ ਜਿੰਨੇ ਵੀ ਨੇ ਜਿਹਨੂੰ ਮੈਂ ਇੰਨਾ ਪਿਆਰ ਕਰਦਾ, ਉਹ ਇਸ ਤਰ੍ਹਾਂ ਹੀ ਰਿਐਕਟ ਕਰੇ ਗਾਣੇ ਤੋਂ, ਐਂਡ ਆਈ ਹੋਪ ਦੈਟ ਦਿਸ ਲਵ ਗੋਜ਼ ਔਨ ਐਂਡ ਔਨ ਯਾਰ, ਇਟਸ ਅ ਬਲੈਸਿੰਗ ਫੋਰ ਐਨ ਆਰਟਿਸਟ ਫੋਰ ਟੂ ਬੀਇੰਗ ਫੋਰ ਇਫ ਯੂਅਰ ਆਡੀਅੰਸ ਅੰਡਰਸਟੈਂਡ ਯੂ, ਆਈ ਥਿੰਕ ਇਟਸ ਅ ਬਲੈਸਿੰਗ, ਐਂਡ ਆਈ ਐਮ ਗੋਇੰਗ ਥਰੂ ਦੈਟ ਬਲੈਸਿੰਗ ਪ੍ਰੋਸੈਸ, ਐਂਡ ਇਟਸ ਆਲ ਬਿਕੋਜ਼ ਆਫ ਮਾਈ ਆਡੀਅੰਸ, ਆਈ ਮੇਕ ਮਿਊਜ਼ਿਕ ਬਿਕੋਜ਼ ਆਫ ਦ ਬਿਊਟੀਫੁਲ ਆਡੀਅੰਸ ਦੈਟ ਆਈ ਹੈਵ, ਐਂਡ ਆਲ ਮਾਈ ਫੈਨਸ ਇੰਸਪਾਇਰ ਮੀ ਟੂ ਮੇਕ ਮਿਊਜ਼ਿਕ, ਐਂਡ ਆਈ ਜਸਟ ਹੋਪ ਦੈਟ ਆਈ ਕੀਪ ਇੰਟਰਟੇਨਿੰਗ ਦਮ ਐਜ਼ ਮਚ ਐਜ਼ ਆਈ ਕੈਨ। ਅਤੇ ਦੈਨਿਕ ਸਵੇਰਾ ਤੱਕ ਵੱਡਾ ਖੁਲਾਸਾ ਹੋ ਰਿਹਾ ਕਿ ਵਿਸ਼ਾਲ ਮਿਸ਼ਰਾ ਦਾ 3 ਮਹੀਨੇ 'ਚ ਇੱਕ ਪੰਜਾਬੀ ਟਰੈਕ ਵੀ ਆ ਰਿਹਾ, ਠੀਕ ਹੈ? ਅਤੇ ਆਪਾਂ ਗੱਲ ਕਰੀਏ ਜਿਵੇਂ ਤੁਸੀਂ ਹੋ ਮਹਾਰਾਸ਼ਟਰੀਅਨ ਬੈਕਗਰਾਊਂਡ ਤੋਂ, ਤੁਸੀਂ ਮੈਂ ਲਖਨਊ, ਹਾਂ ਤੁਸੀਂ ਲਖਨਊ ਤੋਂ, ਲੇਕਿਨ ਮੁੰਬਈ 'ਚ ਜ਼ਿਆਦਾ ਅਪਬ੍ਰਿੰਗਿੰਗ ਵਗੈਰਾ ਵੀ ਰਹੀ, ਅਤੇ ਪੰਜਾਬੀ ਨਾਲ ਕਿਵੇਂ ਤੁਹਾਡਾ ਸਬਬ ਬਣਿਆ? ਮੈਂ ਬੜਾ ਫੈਸੀਨੇਟਡ ਰਹਿੰਦਾ ਪੰਜਾਬੀ ਤੋਂ, ਆਈ ਥਿੰਕ ਸਭ ਤੋਂ ਖੂਬਸੂਰਤ ਲੋਕ ਅਤੇ ਸਭ ਤੋਂ ਸਭ ਤੋਂ ਖੂਬਸੂਰਤ ਲੈਂਗੁਏਜ ਇਜ਼ ਪੰਜਾਬੀ, ਐਂਡ ਆਈ ਐਮ ਆਲਵੇਜ਼ ਫੈਸੀਨੇਟਡ ਵਿਦ ਇਟ। ਜਿੰਨੇ ਵੀ ਕਮਾਲ ਸ਼ਾਇਰ ਨੇ, ਸ਼ਿਵ ਅਤੇ ਮੁਨੀਰ ਨਿਆਜ਼ੀ ਜਿੰਨੇ ਵੀ ਨੇ, ਸਾਰੇ ਨੂੰ ਮੈਂ ਪੜ੍ਹਿਆ, ਐਂਡ ਆਈ ਗੈਟ ਫੈਸੀਨੇਟਡ ਵਿਦ ਦਿਸ ਮਿਊਜ਼ਿਕ ਅਲੋਟ, ਵਿਦ ਦ ਕਲਚਰ ਅਲੋਟ, ਵਿਦ ਦ ਪੀਪਲ ਅਲੋਟ, ਐਂਡ ਦਿਸ ਪੀਪਲ ਲਵ ਮੀ ਸੋ ਮਚ, ਆਲ ਮਾਈ ਪੰਜਾਬੀ ਫੈਨਸ ਆਰ ਸੋ ਮੈਨੀ ਹੂ ਮੈਸੇਜ ਮੀ ਐਂਡ ਸੇ ਕਿ ਤੁਸੀਂ ਉਹ ਇਸ ਕਰਕੇ ਆਪਾਂ ਮਿਊਜ਼ੀਸ਼ੀਅਨਸ ਬਣ ਗਏ, ਅਤੇ ਆਈ ਹੈਵ ਟੂ ਗਿਵ ਇਟ ਬੈਕ ਟੂ ਦੈਮ, ਸੋ ਆਈ ਵੋਂਟ ਬੀ ਅ ਪਾਰਟ ਆਫ ਇਟ, ਐਂਡ ਆਈ ਵੋਂਟ ਟੂ ਰੀਡ ਦ ਰੂਟ ਆਡੀਅੰਸ ਆਫ ਪੰਜਾਬ, ਐਂਡ ਆਮ ਜਸਟ ਵਰਕਿੰਗ ਔਨ ਇਟ, ਐਂਡ ਆਈ ਹੋਪ ਦੈਟ ਆਈ ਡੂ ਇਟ ਇਨ 3 ਮੰਥਸ ਵਨ ਮਾਈ ਸਿੰਗਲ ਕਮਸ ਆਊਟ। ਪੰਜਾਬੀ ਜੇ ਇੰਡਸਟਰੀ ਦੀ ਗੱਲ ਕਰੀਏ, ਹੁਣ ਰੀਜਨਲ ਇੰਡਸਟਰੀ ਨਹੀਂ ਰਹੀ, ਪਹਿਲਾਂ ਇੱਕ ਟਾਈਮ ਸੀਗਾ ਪੰਜਾਬੀ ਇੰਡਸਟਰੀ ਰੀਜਨਲ ਹੁੰਦੀ ਸੀ, ਹੁਣ ਗਲੋਬਲ ਹੋ ਚੁੱਕੀ ਹੈ, ਹਰ ਬਾਲੀਵੁੱਡ ਦੀ ਮੂਵੀ 'ਚ ਇੱਕ ਪੰਜਾਬੀ ਟਰੈਕ ਜ਼ਰੂਰ ਆਉਂਦਾ, ਭਾਵੇਂ ਗੱਲ ਕੀਤੀ ਜਾਵੇ ਨਵਾਂ ਬਣਾ ਕੇ, ਭਾਵੇਂ ਉਹਨੂੰ ਰੀਮੇਕ ਕਿਸੇ ਪੁਰਾਣੇ ਟਰੈਕ ਨੂੰ ਚੱਕ ਕੇ ਰੀਮੇਕ ਕੀਤਾ ਜਾਵੇ, ਪੰਜਾਬੀ ਇੰਡਸਟਰੀ ਦੀ ਇਸ ਗਰੋਥ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਟਸ ਆਈ ਥਿੰਕ ਇਟਸ ਦ ਬਿਗੈਸਟ ਇੰਡਸਟਰੀ ਰਾਈਟ ਨਾਓ, ਪੰਜਾਬੀ ਲੈਂਗੁਏਜ ਇਟਸੈਲਫ ਇਜ਼ ਦ ਬਿਗੈਸਟ ਲੈਂਗੁਏਜ ਆਫ ਇੰਟਰਟੇਨਮੈਂਟ, ਐਂਡ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵਧੀਆ ਚੀਜ਼ ਹੈ ਕਿ ਇੱਕ ਨਿੱਕੀ ਜਿਹੀ ਇੰਡਸਟਰੀ ਇੰਨੀ ਵੱਡੀ ਹੋ ਗਈ, ਇਟਸ ਜਸਟ ਬਿਕੋਜ਼ ਆਫ ਦ ਇੰਟੈਂਸ਼ਨ ਆਫ ਪੀਪਲ, ਲੋਕ ਇੰਨੇ ਖੂਬਸੂਰਤ ਨੇ, ਤੁਸੀਂ ਸੋਨੇ ਨੂੰ ਇਗਨੋਰ ਨਹੀਂ ਕਰ ਸਕਦੇ, ਤੁਸੀਂ ਆਗ ਨੂੰ ਇਗਨੋਰ ਨਹੀਂ ਕਰ ਸਕਦੇ, ਅਤੇ ਇਸ ਤਰ੍ਹਾਂ ਤੁਸੀਂ ਪੰਜਾਬੀ ਨੂੰ ਇਗਨੋਰ ਨਹੀਂ ਕਰ ਸਕਦੇ, ਤੁਹਾਨੂੰ ਤੁਸੀਂ ਵੇਖੋ ਮੁੱਛ 'ਤੇ ਤੁਸੀਂ ਤਾਓ ਲਾਇਆ, ਇਹਨੂੰ ਕੋਈ ਇਗਨੋਰ ਨਹੀਂ ਕਰ ਸਕਦਾ, ਤਾਂ ਇਸ ਕਰਕੇ ਆਈ ਥਿੰਕ ਇਟਸ ਅ ਬਿਊਟੀਫੁਲ ਇੰਡਸਟਰੀ, ਐਂਡ ਆਈ ਇਟ ਵਿਲ ਗਰੋ ਔਨ ਐਂਡ ਔਨ, ਇਟਸ ਜਸਟ ਦ ਸਟਾਰਟ, ਐਂਡ ਆਈ ਥਿੰਕ ਇਟਸ ਅ ਲੌਂਗ ਵੇ ਆਈ ਟੂ ਗੋ। ਅਤੇ ਪੰਜਾਬੀ, ਹੁਣ ਮਿਊਜ਼ਿਕ ਦੀ ਗੱਲ ਹੋ ਗਈ, ਪੰਜਾਬੀ ਕਲਚਰ ਦੇ ਬਾਰੇ ਜੇ ਗੱਲ ਕਰੀਏ, ਤੁਹਾਨੂੰ ਪੰਜਾਬੀ ਕਲਚਰ 'ਚ ਸਭ ਤੋਂ ਵਧੀਆ ਚੀਜ਼ ਕਿਹੜੀ ਲੱਗਦੀ? ਮੈਨੂੰ ਹਰ ਚੀਜ਼ ਬੜੀ ਮਹਿਮਾਨ ਨਵਾਜ਼ੀ, ਇੰਨੀ ਮਹਿਮਾਨ ਨਵਾਜ਼ੀ ਕਰਦੇ ਹਾਂ, ਕਿੱਥੇ ਵੀ ਜਾਓ ਲੇਟ ਹੋ ਜਾਂਦਾ ਬੰਦਾ, ਕਿਉਂਕਿ ਕਹਿੰਦੇ ਔਰ ਇਹ ਵੀ ਖਾ ਲਓ, ਇਹ ਵੀ ਖਾ ਲਓ, ਇਹ ਵੀ ਖਾ ਲਓ, ਬੜੇ ਕਮਾਲ ਦੇ ਲੋਕ, ਸਿੰਪਲ ਲੋਕ, ਦਿਲ ਕੱਟ ਕੇ ਅਗਰ ਦੋਸਤੀ ਹੈ ਤਾਂ ਦਿਲ ਕੱਟ ਕੇ ਤੋਂ ਤੁਹਾਨੂੰ ਦੇ ਦੇਂਗੇ, ਇਟਸ ਲਾਈਕ ਦੈਟ, ਸੋ ਇਟਸ ਬਿਊਟੀਫੁਲ, ਆਈ ਲਵ ਦ ਕਲਚਰ, ਐਂਡ ਆਈ ਐਮ ਵੈਰੀ ਫੈਸੀਨੇਟਡ ਵਿਦ ਇਟ, ਐਂਡ ਮੈਨੂੰ ਲੱਗਦਾ ਹੈ ਕਿ ਮੈਨੇ ਇੱਥੇ ਕੋਠੀ ਲੈਣੀ ਹੈ ਚੰਡੀਗੜ੍ਹ ਤੋਂ, ਫਿਰ ਰਿਟਾਇਰਮੈਂਟ ਇੱਥੇ ਹੀ ਕਰਨਾ, ਸੋ ਆਮ ਰੀਅਲ ਲੁਕਿੰਗ ਫੋਰਵਰਡ ਟੂ ਦੈਟ। ਕਲਚਰ 'ਚ ਤੁਹਾਨੂੰ, ਤੁਸੀਂ ਗੱਲ ਕੀਤੀ ਖਾਣੇ ਦੀ, ਤੁਸੀਂ ਫੂਡੀ ਹੋ? ਮੈਂ ਫੂਡੀ, ਭਾਅ ਜੀ ਤੁਸੀਂ ਵੇਖੋ ਮੈਨੂੰ ਫੂਡੀ ਲੱਗ ਨਹੀਂ ਰਿਹਾ ਤੁਹਾਨੂੰ, ਠੀਕ ਹੈ? ਪੰਜਾਬੀ ਕੁਜ਼ੀਨ 'ਚ, ਪੰਜਾਬੀ ਜਿਹੜੀ ਕੁਜ਼ੀਨ ਹੈ ਨੌਰਥ ਇੰਡੀਅਨ, ਇਹਦੇ ਵਿੱਚ ਤੁਹਾਨੂੰ ਪਰਟੀਕੁਲਰਲੀ ਕਿਹੜੀ ਡਿਸ਼ ਹੈ ਜਿਹੜੀ ਕਿ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ? ਮੈਨੂੰ ਸਭ ਕੁਝ ਬੜਾ ਪਸੰਦ, ਬੜਾ ਆਲੂ ਦੇ ਪਰੌਂਠੇ ਅਤੇ ਉਸ ਤੋਂ ਅੱਗੇ ਕੁਛ ਹੈ ਹੀ ਨਹੀਂ ਯਾਰ, ਕਮਾਲ, ਅਤੇ ਸਫੇਦ ਮੱਖਣ ਔਰ ਥੋੜ੍ਹੀ ਜਿਹੀ ਲੱਸੀ, ਆਏ ਆਏ ਆਏ, ਪੰਜਾਬੀਆਂ ਦਾ ਗਲੋਬਲ ਬ੍ਰੇਕਫਾਸਟ, ਠੀਕ ਹੈ? ਤਾਂ ਪੰਜਾਬੀ ਜੇ ਇੰਡਸਟਰੀ, ਜਿਵੇਂ ਮਿਊਜ਼ਿਕ ਦਾ ਤੁਸੀਂ ਦੱਸਿਆ ਕਿ ਤੁਸੀਂ ਕਾਫੀ ਪਸੰਦ ਕਰਦੇ ਹੋ, ਕਿਹੜਾ ਇਹੋ ਜਿਹਾ ਟਰੈਕ ਹੈ ਜਿਹੜਾ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ ਅਤੇ ਉਹਦੀ 2 ਲਾਈਨਾਂ ਸਾਡੇ ਦਰਸ਼ਕਾਂ ਲਈ ਤੁਸੀਂ ਗਾ ਕੇ ਸੁਣਾਓ? ਜਾਨੀ ਦੇ ਗਾਣੇ ਬੜੇ ਪਸੰਦ ਹੈ, ਐਂਡ ਇੱਕ ਗਾਣਾ ਹੈ ਜਾਨੀ ਦਾ, ਤੇਰੀਆਂ ਅੱਖੀਆਂ 'ਚ ਨੂਰ ਕਿੰਨਾ ਸਾਰਾ, ਗੱਲਾਂ ਵਿੱਚ ਸੁਕੂਨ ਸੀ ਸਜਣਾ, ਮੈਨੂੰ ਲੱਗਿਆ ਲੱਗਿਆ ਮੈਨੂੰ ਲੱਗਿਆ ਲੱਗਿਆ ਮੈਨੂੰ ਲੱਗਿਆ, ਅੱਲਾ ਨੇ ਆਵਾਜ਼ ਮਾਰੀ ਬੁਲਾਇਆ ਮੈਨੂੰ ਤੁਸੀਂ ਸਜਣਾ। ਬਹੁਤ ਸੋਹਣਾ ਗਾਣਾ, ਬਹੁਤ ਸੋਹਣਾ ਗਾਣਾ, ਇਟਸ ਵੈਰੀ ਬਿਊਟੀਫੁਲ। ਵਾਹ ਜੀ ਵਾਹ, ਕੀ ਬਾਤ ਹੈ! ਤਾਂ ਦੈਨਿਕ ਸਵੇਰਾ ਟੀਵੀ ਰਾਹੀਂ ਆਪਣੇ ਫੈਨਸ ਨੂੰ, ਆਪਣੇ ਫੋਲੋਅਰਸ ਨੂੰ ਇੱਕ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ ਮੇਰੇ ਗਾਣੇ ਨੂੰ, ਐਂਡ ਮੈਂ ਇੱਦਾਂ ਹੀ ਤੁਹਾਨੂੰ ਇੰਟਰਟੇਨ ਕਰਦਾ ਰਹਾਂਗਾ, ਤੁਸੀਂ ਖੂਬ ਸੋ, ਤਬੀਅਤ ਪਾਣੀ ਠੀਕ ਰੱਖੋ, ਅਤੇ ਮਾਂ ਬਾਪ ਦਾ ਸਤਿਕਾਰ ਕਰੋ, ਐਂਡ ਪ੍ਰਾਰਥਨਾ ਕਰੋ ਕਿ ਸਭ ਖੁਸ਼ ਰਹਿਣ, ਅਤੇ ਮੈਂ ਪ੍ਰਾਰਥਨਾ ਕਰਦਾ ਕਿ ਤੁਸੀਂ ਖੁਸ਼ ਰਹੋ, ਐਂਡ ਆਈ ਕੀਪ ਇੰਟਰਟੇਨਿੰਗ ਯੂ ਦ ਵੇ ਆਈ ਡੂ, ਐਂਡ ਯੂ ਗਿਵ ਦ ਲਵ ਦੈਟ ਯੂ ਗਿਵ ਟੂ ਮੀ, ਲੋਟਸ ਆਫ ਲਵ, ਥੈਂਕ ਯੂ। ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ, ਅਸੀਂ ਵੀ ਉਮੀਦ ਕਰਾਂਗੇ ਤੁਹਾਨੂੰ ਜਿਵੇਂ ਕਿ ਅੱਜ ਤੱਕ ਪਿਆਰ ਮਿਲਦਾ ਆ, ਹੁਣ ਵੀ ਮਿਲਦਾ ਰਹੇ। ਥੈਂਕ ਯੂ।
ਅਤੇ ਆਹ ਸੀਗੇ ਸਾਡੇ ਨਾਲ ਵਿਸ਼ਾਲ ਮਿਸ਼ਰਾ, ਜਿਹਨਾਂ ਨੇ ਦੱਸਿਆ ਕਿ ਅੱਜ ਤੱਕ ਇਹਨਾਂ ਨੂੰ ਕਿਵੇਂ ਪਿਆਰ ਮਿਲਦਾ ਰਿਹਾ, ਅਤੇ ਹੁਣ ਇਹਨਾਂ ਦੇ ਜਿਹੜੇ ਟਰੈਕ ਆ ਰਹੇ ਨੇ, ਇੱਕ ਜਿਹੜਾ ਨਵਾਂ ਟਰੈਕ ਆਇਆ ਉਹਨੂੰ ਇੱਕ ਹਫ਼ਤੇ 'ਚ 10 ਮਿਲੀਅਨ ਤੋਂ ਵਿਊਜ਼ ਜਿਹੜੇ ਕਿ ਕ੍ਰੋਸ ਕਰ ਚੁੱਕੇ ਨੇ, ਅਤੇ ਹੁਣ ਵੇਖਣ ਵਾਲੀ ਗੱਲ ਹੈ ਕਿ ਜਿਵੇਂ ਕਿ 3 ਮਹੀਨੇ ਬਾਅਦ ਇਹਨਾਂ ਦਾ ਇੱਕ ਪੰਜਾਬੀ ਟਰੈਕ ਵੀ ਆ ਰਿਹਾ, ਉਸ ਪੰਜਾਬੀ ਟਰੈਕ ਨੂੰ ਪੰਜਾਬ ਦੀ ਜਨਤਾ, ਚੰਡੀਗੜ੍ਹ ਦੀ ਜਨਤਾ ਅਤੇ ਹੋਰ ਵੀ ਜਿੰਨੇ ਪੰਜਾਬੀ ਵੱਸਦੇ ਨੇ ਉਹ ਕਿੰਨੋ ਕੁ ਪਿਆਰ ਦਿੰਦੇ ਨੇ। ਕੈਮਰਾਮੈਨ ਦੀਪਕ ਦੇ ਨਾਲ ਅਨਮੋਲ ਸਿੰਘ ਗੁਲਾਟੀ, ਦੈਨਿਕ ਸਵੇਰਾ, ਚੰਡੀਗੜ੍ਹ।